Hey everybody, welcome back to Sabbath School. ਸਾਰਿਆਂ ਨੂੰ ਸੈਬਥ ਸਕੂਲ ਦੇ ਵਿੱਚ ਜੀ ਆਇਆਂ ਕਹਿੰਦੇ ਹਾਂ। This week we're on lesson number 10, ਔਰ ਇਸ ਹਫਤੇ ਦਾ 10ਵਾਂ ਨੰਬਰ ਹੈ ਸਾਡੇ ਸਬਕ ਦਾ and it's titled The New Covenant. ਔਰ ਇਹਦਾ ਸਿਰਲੇਖ ਹੈ ਨਵਾਂ ਨੇਮ। I've been looking forward to this lesson the entire quarter. ਔਰ ਕਹਿੰਦੇ ਨੇ ਕਿ ਪਿਛਲੇ 3 ਮਹੀਨਿਆਂ ਦੇ ਵਿੱਚ ਮੈਂ ਇਸ ਸਬਕ ਦੀ ਇੰਤਜ਼ਾਰ ਕਰ ਰਿਹਾ ਸੀ। Now, the reason why this lesson is so important is because of all the confusion that it causes. ਔਰ ਇਸ ਕਰਕੇ ਮੈਂ ਜ਼ਿਆਦਾ ਦਿਲਚਸਪੀ ਸੀ ਕਿ ਪਿਛਲੇ ਨੇਮ ਦੇ ਵਿੱਚ ਜੋ ਕੁਝ ਪੜਿਆ ਕਈ ਵਾਰੀ ਲੋਕਾਂ ਨੂੰ ਬਹੁਤ ਗਲਤਫਹਿਮੀ ਹੋ ਜਾਂਦੀ ਹੈ। So, let me explain. ਔਰ ਮੈਂ ਬਿਆਨ ਕਰਨਾ ਚਾਹੁੰਦਾ। So, as Seventh-day Adventist, we hold or we believe certain things. ਕਿ ਮਸੀਹ ਹੁੰਦਿਆਂ ਹੋਇਆਂ ਕਈ ਤਰ੍ਹਾਂ ਦੇ ਸਾਡੇ ਵਿਸ਼ਵਾਸ ਨੇ। Well, there's many other Christian churches that don't believe what we believe. ਔਰ ਕਈ ਤਰ੍ਹਾਂ ਦੇ ਹੋਰ ਮਸੀਹੀ ਲੋਕ ਨੇ ਸ਼ਾਇਦ ਉਹ ਇਸ ਤਰੀਕੇ ਦੇ ਨਾਲ ਸਵੀਕਾਰ ਨਹੀਂ ਕਰਦੇ ਅੱਜ ਦੇ ਲੈਸਨ ਨੂੰ। And a lot of times when we have conversations, the main issue that comes up is this old covenant versus new covenant. ਔਰ ਜਦੋਂ ਕਦੇ ਕੋਈ ਗੱਲਬਾਤ ਹੁੰਦੀ ਆ ਤੇ ਅਕਸਰ ਇਸੇ ਭੁਲੇਖੇ 'ਚ ਪੈ ਜਾਂਦੇ ਆ ਕਿ ਪੁਰਾਣਾ ਨੇਮ ਔਰ ਨਵਾਂ ਨੇਮ ਜੋ ਹੈ। I'll give you an example. ਮੈਂ ਥੋੜੀ ਜਿਹੀ ਉਦਾਹਰਣ ਦੇਣਾ ਚਾਹੁੰਦਾ। So if you've been studying so far, you know that Seventh-day Adventists practice keeping the Sabbath. ਔਰ ਅਗਰ ਤੁਹਾਨੂੰ ਸ਼ੁਰੂ ਤੋਂ ਦੇਖੋਗੇ ਕਿ ਜਿਹੜੇ ਸੈਵਨਥ ਡੇ ਐਡਵੈਂਟਿਸਟ ਜਿਹੜੇ ਮਸੀਹੀ ਲੋਕ ਨੇ ਉਹ ਸ਼ੁਰੂ ਤੋਂ ਸੈਬਤ ਮੰਨਦੇ ਆਏ ਨੇ। Well, a lot of other churches do not. ਜਦੋਂ ਕਿ तमाम ਦੂਸਰੇ ਮਸੀਹੀ ਜਿਹੜੇ ਨੇ ਨਹੀਂ ਮੰਨਦੇ। And when we have a conversation about why they should or whether they shouldn't, they often say the Sabbath was for the old covenant. ਔਰ ਜਦੋਂ ਕਦੇ ਇਦਾਂ ਦੀ ਗੱਲਬਾਤ ਹੁੰਦੀ ਆ ਤੇ ਕਈ ਕਹਿੰਦੇ ਨੇ ਕਿ ਠੀਕ ਹੈ ਸੈਬਤ ਮੰਨਣਾ ਚਾਹੀਦਾ, ਕਈ ਕਹਿੰਦੇ ਨਹੀਂ ਮੰਨਣਾ ਚਾਹੀਦਾ, ਪਰ ਹਕੀਕਤ ਇਹ ਆ ਕਿ ਸੈਬਤ ਤਾਂ ਦੁਨੀਆ ਦੇ ਆਰੰਭ ਤੋਂ ਸੀ। And then they'll either say that the new covenant, we go to church on Sunday, or they'll just say the Sabbath was done away with, like there's no law in the new covenant. ਔਰ ਫਿਰ ਉਹ ਕਹਿੰਦੇ ਨੇ ਕਿ ਅਸੀਂ ਤਾਂ ਬਈ ਇਤਵਾਰ ਨੂੰ ਜਾਂਦੇ ਆ, ਉਹ ਸੈਬਤ ਨੂੰ ਮੰਨਣ ਦਾ ਹੁਣ ਕੋਈ ਕਾਨੂੰਨ ਰਿਹਾ ਹੀ ਨਹੀਂ। So it's crucial that we really understand what is the difference between the old covenant and the new covenant. ਇਸ ਵਾਸਤੇ ਬੜਾ ਜ਼ਰੂਰੀ ਬਣਦਾ ਹੈ ਕਿ ਅਸੀਂ ਇਸ ਗੱਲ ਨੂੰ ਸਮਝੀਏ ਕਿ ਪੁਰਾਣੇ ਨੇਮ ਦੇ ਵਿੱਚ ਔਰ ਨਵੇਂ ਨੇਮ ਦੇ ਵਿੱਚ ਕੀ ਅੰਤਰ ਹੈ। So that is what we're going to be looking at today, as simple as we can in the next 15 minutes. ਔਰ ਜਿੰਨਾ ਵੀ ਸਾਦਗੀ ਦੇ ਨਾਲ ਅਸੀਂ ਦੱਸ ਸਕਦੇ ਹਾਂ ਅਸੀਂ ਕੋਸ਼ਿਸ਼ ਕਰਾਂਗੇ ਇਸ ਦੇ ਅੰਤਰ ਨੂੰ ਸਮਝਾਉਣ ਦੀ। Okay, so you can see here on the slide that we're talking about this new covenant. ਔਰ ਤੁਸੀਂ ਦੇਖਦੇ ਹੋ ਕਿ ਆ ਜਿਹੜੀ ਤਸਵੀਰ ਸਾਹਮਣੇ ਰੱਖੀ ਆ ਇੱਥੇ ਲਿਖਿਆ ਗਿਆ ਨਵਾਂ ਨੇਮ। But as you can see, the author of the new covenant is the same author as the old covenant. ਔਰ ਜਦੋਂ ਤੁਸੀਂ ਗੌਰ ਦੇ ਨਾਲ ਤੁਸੀਂ ਬਾਈਬਲ ਦਾ ਲੱਥਾ ਕਰੋਗੇ ਤਾਂ ਤੁਹਾਨੂੰ ਸਮਝ ਲੱਗੇਗੀ ਕਿ ਪੁਰਾਣੇ ਨੇਮ ਨੂੰ ਦੇਣ ਵਾਲਾ ਵੀ ਉਹੀ ਆ ਤੇ ਨਵੇਂ ਨੇਮ ਨੂੰ ਦੇਣ ਵਾਲਾ ਵੀ ਉਹੀ ਆ। You also see, as you look at the text on the slide, that the same law that was in the old covenant is in the new covenant. ਔਰ ਜਦੋਂ ਤੁਸੀਂ ਗੌਰ ਦੇ ਨਾਲ ਦੇਖੋ ਕਿ ਪੁਰਾਣੇ ਨੇਮ ਦੇ ਵਿੱਚ ਜਿਹੜੇ ਪ੍ਰਭੂ ਨੇ ਹੁਕਮ ਦਿੱਤੇ ਸੀ ਉਹੀ ਨਵੇਂ ਨੇਮ ਦੇ ਵਿੱਚ ਨੇ। So if the author is the same and the law is the same, these can't be the differences. ਔਰ ਜਦੋਂ ਗੌਰ ਕਰੀਏ ਕਿ ਜਦੋਂ ਇਹ ਨੇਮ ਨੂੰ ਦੇਣ ਵਾਸਤੇ ਪੁਰਾਣਾ ਨੇਮ ਜਿਹੜਾ ਦਿੱਤਾ ਗਿਆ ਉਹਨੂੰ ਦੇਣ ਵਾਲਾ ਵੀ ਉਹੀ ਆ ਤੇ ਜਿਹੜੇ ਹੁਕਮ ਦਿੱਤੇ ਗਏ ਨੇ ਉਹ ਵੀ ਉਹੀ ਨੇ ਤੇ ਨਵੇਂ ਨੇਮ ਦੇ ਵਿੱਚ ਵੀ ਉਹੀ ਦੇਣ ਵਾਲਾ ਹੈ ਨਵੇਂ ਨੇਮ ਨੂੰ ਤੇ ਨਵੇਂ ਨੇਮ ਦੇ ਵਿੱਚ ਵੀ ਜਿਹੜੇ ਹੁਕਮ ਪਾਏ ਜਾਂਦੇ ਨੇ ਉਹ ਪੁਰਾਣੇ ਨੇਮ ਵਾਲੇ ਨੇ। Okay, so maybe the purpose of the new covenant is different than the old covenant. ਹੋ ਸਕਦਾ ਹੈ ਕਿ ਜਦੋਂ ਅਸੀਂ ਸੋਚ ਵਿਚਾਰ ਕਰੀਏ ਕਿ ਇਹ ਜਿਹੜੇ ਇਹਨਾਂ ਦਾ ਨੇਮ ਜਿਹੜੇ ਦਿੱਤੇ ਗਏ ਪੁਰਾਣੇ ਵਿੱਚ ਤੇ ਨਵੇਂ ਨੇਮ ਦੇ ਵਿੱਚ ਉਹਨਾਂ ਦਾ ਮੰਤਵ ਕੀ ਸੀ। Well, let's take a look. ਆਓ ਫਿਰ ਦੇਖੀਏ। So again, as you look at this slide, you can read these verses and you will see that the new covenant or the purpose of the new covenant is exactly the same as the old covenant, right, Dad? ਔਰ ਜਿਹੜਾ ਤੁਸੀਂ ਦੇਖੋਗੇ ਕਿ ਪੁਰਾਣੇ ਨੇਮ ਦਾ ਮੰਤਵ ਜਾਂ ਫਿਰ ਨਵੇਂ ਨੇਮ ਦਾ ਮੰਤਵ ਜਿਹੜਾ ਉਹ ਦੋਨਾਂ ਦਾ ਇੱਕੋ ਹੀ ਅਰਥ ਹੈ। God's purpose for establishing any covenant is to start a relationship with his people. ਔਰ ਪ੍ਰਭੂ ਦੇ ਜੋ ਵੀ ਪੁਰਾਣੇ ਦੇ ਨੇਮ ਦੇ ਵਿੱਚ ਨਵੇਂ ਨੇਮ ਦੇ ਵਿੱਚ ਜੋ ਹੁਕਮ ਦਿੱਤੇ ਨੇ ਉਹਨਾਂ ਦਾ ਅਰਥ ਹੈ ਕਿ ਪ੍ਰਭੂ ਚਾਹੁੰਦਾ
ਕਿ ਸਾਡਾ ਪ੍ਰਭੂ ਦੇ ਨਾਲ ਨਾਤਾ ਜੁੜਿਆ ਰਹੇ। And then people around the people in the covenant will see how happy they are, and then they'll want to join the covenant. ਔਰ ਫਿਰ ਜਦੋਂ ਉਹ ਲੋਕ ਜਿਹੜੇ ਇਸ ਗੱਲ ਨੂੰ ਪ੍ਰਭੂ ਦੇ ਨੇਮ ਨੂੰ ਮੰਨਦੇ ਆ, ਜਦੋਂ ਉਹ ਉਹਨਾਂ ਨੂੰ ਖੁਸ਼ਹਾਲ ਦੇਖਦੇ ਆ ਤੇ ਫਿਰ ਉਹਨਾਂ ਦੀ ਜ਼ਿੰਦਗੀਆਂ ਨੂੰ ਦੂਸਰੇ ਦੇਖਣ ਵਾਲੇ ਵੀ ਉਹਨਾਂ ਦੇ ਨਾਲ ਮਿਲਣ ਦੀ ਕੋਸ਼ਿਸ਼ ਕਰਨਗੇ। So right now we kind of have a dilemma. ਔਰ ਹੁਣ ਇੱਥੇ ਥੋੜਾ ਜਿਹਾ ਗੜਬੜ ਹੈ। The author of the old is the same author of the new. ਜਦੋਂ ਕਿ ਪੁਰਾਣੇ ਨੇਮ ਨੂੰ ਦੇਣ ਵਾਲਾ ਵੀ ਉਹੀ ਹੈ ਔਰ ਜਿਹੜੇ ਹੁਕਮ ਨੇ ਅਸੂਲ ਨੇ ਉਹ ਵੀ ਉਹੀ ਨੇ। The law of the covenant being the 10 commandments, same in the old as it is in the new. ਔਰ ਜਿੱਦਾਂ ਕਿ ਪੁਰਾਣੇ ਨੇਮ ਦੇ ਵਿੱਚ 10 ਹੁਕਮ ਦਿੱਤੇ ਗਏ ਨੇ, ਉਹੀ 10 ਹੁਕਮ ਜਿਹੜੇ ਨੇ ਉਹ ਨਵੇਂ ਨੇਮ ਦੇ ਵਿੱਚ ਵੀ ਲਾਗੂ ਹੁੰਦੇ ਨੇ। The purpose of the new is the same as the old. ਔਰ ਪੁਰਾਣੇ ਨੇਮ ਦੇ ਵਿੱਚ ਜੋ ਪ੍ਰਭੂ ਦਾ ਮੰਤਵ ਸੀ ਹੁਕਮ ਦੇਣ ਦਾ, ਉਹੀ ਮੰਤਵ ਜਿਹੜਾ ਹੈ ਉਹ ਨਵੇਂ ਨੇਮ ਦੇ ਵਿੱਚ ਵੀ ਉਹੀ ਹੈ ਪ੍ਰਭੂ ਦਾ। But yet, so many Christians believe that there is this radical difference between the old and the new. ਲੇਕਿਨ ਮੁਸੀਬਤ ਇਹ ਹੈ ਕਿ ਬਹੁਤ ਸਾਰੇ ਮਸੀਹੀ ਲੋਕ ਸੋਚਦੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਬਹੁਤ ਵੱਡਾ ਫਰਕ ਹੈ। This is what we call in America a pickle. ਔਰ ਜਦੋਂ ਕਿਤੇ ਦੇਖਦੇ ਹਾਂ ਕਿ ਇਹਨੂੰ ਅਸੀਂ ਪੰਜਾਬੀ ਵਿੱਚ ਕਹਿੰਦੇ ਹਾਂ ਕਿ ਇਹ ਇੱਕ ਬਹੁਤ ਬੇਸਵਾਦੀ ਜੀ ਗੱਲ ਹੈ। So obviously the question is, what makes it new? ਔਰ ਫਿਰ ਉਹੀ ਗੱਲ ਸੋਚੀਏ ਕਿ ਇਹਨੂੰ ਨਵਾਂ ਨੇਮ ਕਿਉਂ ਕਿਹਾ ਗਿਆ ਹੈ। Well, me and my dad actually came up with this little illustration that we hope helps you understand it. ਅਸੀਂ ਇੱਕ ਥੋੜੀ ਜਿਹੀ ਇਹਦੀ ਉਦਾਹਰਣ ਦੇਣਾ ਚਾਹੁੰਦੇ ਹਾਂ, ਹੋ ਸਕਦਾ ਹੈ ਕਿ ਤੁਸੀਂ ਇਸ ਨੂੰ ਸਮਝ ਸਕੋ। So most people, you have, a cell phone, right? A smartphone. ਔਰ ਤੁਹਾਡੇ ਕੋਲ ਬਹੁਤ ਸਾਰਿਆਂ ਕੋਲ ਜਿਹੜੇ ਨੇ ਸੈੱਲ ਫੋਨ ਨੇ, ਜਿਹੜੇ ਟੈਲੀਫੋਨ ਨੇ ਤੁਹਾਡੇ ਕੋਲ। And usually when you go to the phone company, you sign a contract for a year, maybe 2. ਔਰ ਇਹ ਲੈਣ ਵਾਸਤੇ ਤੁਸੀਂ ਇਸ ਕੰਪਨੀ ਤੋਂ ਵੀ ਲੈਂਦੇ ਹੋ, ਤੁਸੀਂ ਇੱਕ ਉਹਨਾਂ ਦੇ ਨਾਲ ਇਕਰਾਰਨਾਮਾ ਕਰ ਲੈਂਦੇ ਹੋ ਕਿ ਉਹਦੀ ਹੱਦ ਕਿੰਨੀ, 1 ਸਾਲ ਹੈ ਜਾਂ 2 ਸਾਲ ਹੈ। Well, at the end of that contract, the company is going to call you and tell you that they want you to come in and sign a new contract. ਔਰ ਫਿਰ ਉਸ ਮਿਆਦ ਜਦੋਂ ਮੁੱਕ ਜਾਂਦੀ ਆ, ਫਿਰ ਉਹੀ ਕੰਪਨੀ ਤੁਹਾਨੂੰ ਫਿਰ ਯਾਦ ਦਿਲਾਉਂਦੀ ਆ ਕਿ ਕੀ ਤੁਸੀਂ ਇੱਕ ਹੋਰ ਨਵਾਂ ਇਕਰਾਰ ਜਿਹੜਾ ਉਹ ਕਰਨਾ ਚਾਹੁੰਦੇ ਹੋ, ਇੱਕ ਨਵਾਂ ਸਾਡੇ ਨਾਲ ਠੇਕਾ ਜਿਹੜਾ ਕਰਨਾ ਕਰ ਲਓ। So when they say the contract is new, do they mean that this contract is going to be radically different than the old contract? ਜਦੋਂ ਉਹ ਕੰਪਨੀ ਕਹਿੰਦੀ ਆ ਕਿ ਆਣ ਕੇ ਜਿਹੜਾ ਪੁਰਾਣਾ ਜਿਹੜਾ ਸਮਾਂ ਸੀ ਉਹ ਸਾਡੇ ਨਾਲ ਗੱਲਬਾਤ ਕਰਕੇ ਉਹਨੂੰ ਪੱਕਾ ਕਰੋ, ਤੇ ਇਹਦਾ ਮਤਲਬ ਵੀ ਜਦੋਂ ਫਿਰ ਦੁਬਾਰਾ ਜਦੋਂ ਕਰਦੇ ਨੇ ਕਿ ਉਹਨੂੰ ਫਿਰ ਉਹ ਨਵਾਂ ਕਹਿ ਸਕਦੇ ਅਸੀਂ। No, normally it's the exact same contract. You just have to renew it. ਲੇਕਿਨ ਜਿਹੜੀਆਂ ਸ਼ਰਤਾਂ ਨੇ ਉਹ ਤੇ ਜਿਹੜੇ ਬੰਦਿਸ਼ ਨੇ ਉਸ ਠੇਕੇ ਦੇ ਵਿੱਚ ਉਹ ਰਹਿੰਦੇ ਨੇ। And sometimes people break their contract. ਬਹੁਤ ਵਾਰੀ ਲੋਕ ਜਿਹੜੇ ਨੇ ਆਪਣਾ ਜਿਹੜਾ ਕੰਟਰੈਕਟ ਹੁੰਦਾ ਉਹਨੂੰ ਤੋੜ ਲੈਂਦੇ ਨੇ। But then when they start a new contract, the phone company will call it new. ਔਰ ਜਦੋਂ ਫਿਰ ਕੰਪਨੀ ਤੋਂ ਫਿਰ ਤੁਸੀਂ ਆਪਣੇ ਉਸ ਕੰਟਰੈਕਟ ਨੂੰ ਦੁਹਰਾਉਂਦੇ ਹੋ ਤਾਂ ਫਿਰ ਉਹ ਕਹੇਗੀ ਕਿ ਅੱਛਾ ਇਹ ਨਵਾਂ ਫਿਰ ਠੇਕਾ ਕਰ ਲਿਆ ਤੁਹਾਡੇ ਨਾਲ। So I hope you understand kind of where we're going with this illustration. ਔਰ ਉਮੀਦ ਹੈ ਕਿ ਇਸ ਉਦਾਹਰਣ ਤੋਂ ਤੁਸੀਂ ਸਮਝ ਸਕੋਗੇ ਕਿ ਨਵੇਂ ਨੇਮ ਨੂੰ ਕਹਿਣਾ ਕਿ ਨਵਾਂ ਨੇਮ ਹੈ, ਇਹਦਾ ਕੀ ਅਰਥ ਹੈ। When a contract ends, if you want to start it again, it's considered new. ਔਰ ਜਦੋਂ ਇੱਕ ਠੇਕਾ ਜਿਹੜਾ ਉਹ ਕੰਪਨੀ ਦੇ ਨਾਲ ਟੈਲੀਫੋਨ ਦਾ ਮੁੱਕ ਜਾਂਦਾ ਤੇ ਤੁਸੀਂ ਫਿਰ ਉਹਨੂੰ ਜਦੋਂ ਦੁਹਰਾਉਂਦੇ ਹੋ ਤੇ ਉਹਨੂੰ ਕਹੋਗੇ ਵੀ ਇੱਕ ਨਵਾਂ ਫਿਰ ਮੈਂ ਸ਼ੁਰੂ ਕਰ ਲਿਆ। And Israel always broke the contract with God. ਔਰ ਜਿਹੜੇ ਇਸੇ ਤਰੀਕੇ ਨਾਲ ਜਿਹੜੇ ਇਸਰਾਇਲੀ ਲੋਕ ਜਿਹੜੇ ਸੀ ਉਹਨਾਂ ਹਮੇਸ਼ਾ ਉਸ ਨਿਯਮ ਨੂੰ ਤੋੜਦੇ ਰਹੇ। But then God was constantly, like a good phone company, constantly trying to get them to come back and renew their contract. ਹਾਂ, ਜਿੱਦਾਂ ਕਿ ਇੱਕ ਅੱਛੀ ਟੈਲੀਫੋਨਾਂ ਦੀ ਕੰਪਨੀ ਜਿਹੜੀ ਆ ਉਹ ਤੋਂ ਜਿਹੜਾ ਠੇਕਾ ਮੁੱਕ ਵੀ ਜਾਏ ਜਾਂ ਤੋੜਿਆ ਵੀ ਜਾਏ ਤਾਂ ਬਾਰ-ਬਾਰ ਤੁਹਾਡੇ ਨਾਲ ਕੰਟੈਕਟ ਕਰਦੇ ਰਹਿੰਦੇ। ਇਸੇ ਤਰੀਕੇ ਪ੍ਰਭੂ ਹਮੇਸ਼ਾ ਉਹਨਾਂ ਦੇ ਨਾਲ ਜਿਹੜਾ ਆਪਣਾ ਕੰਟੈਕਟ ਸੀ ਉਹ ਦੁਹਰਾਉਣਾ ਚਾਹੁੰਦੇ ਰਹੇ। So what we're going to look at now is, what did God do to kind of sweeten the deal to make us willing to come back and sign a new contract, a new covenant? ਹੁਣ ਅਸੀਂ ਦੇਖਦੇ ਹਾਂ ਕਿ ਨਵੇਂ ਨਿਯਮ ਦੇ ਵਿੱਚ ਕਿਸ ਤਰ੍ਹਾਂ ਪ੍ਰਭੂ ਨੇ ਉਹ ਪੁਰਾਣੇ ਨਿਯਮ ਨੂੰ ਦੁਹਰਾ ਕੇ ਤੇ ਇੱਕ ਹੋਰ ਚੰਗਾ ਉਹਨੂੰ ਠੀਕ ਕਰਕੇ ਤਾਂ ਕਿ ਉਹ ਆਸਾਨੀ ਨਾਲ ਸਮਝ ਸਕਣ ਲੋਕ। ਪ੍ਰਭੂ ਨੇ ਫਿਰ ਉਹ ਨਵਾਂ ਨਿਯਮ ਜਿਹੜਾ ਮੁੜ ਕੇ ਆਪਣੇ ਲੋਕਾਂ ਦੇ ਨਾਲ ਸੰਬੰਧ ਬਣਾਉਣ ਲਈ ਕਾਇਮ ਕੀਤਾ।
Now, normally with a phone company, what they'll do is they'll give you little things like maybe a free phone or extra minutes, right? ਔਰ ਜਿਹੜੀਆਂ ਟੈਲੀਫੋਨ ਦੀਆਂ ਕੰਪਨੀਆਂ ਨਾ ਜਦੋਂ ਤੁਸੀਂ ਨਵਾਂ ਨੇਮ ਬਣਾਉਂਦੇ ਹੋ ਤਾਂ ਕੁਛ ਨਾ ਕੁਛ ਉਹ 'ਚ ਨਵਾਂ ਜਿਹੜਾ ਨਾ ਉਹ 'ਚ ਪਾ ਦਿੰਦੇ ਨੇ, ਜਾਂ ਕੁਛ ਨਵੇਂ ਮਿੰਟ ਹੋਏ ਤੇ ਜਾਂ ਫਿਰ ਕੁਛ ਹੋਰ ਨਵੀਂ ਗੱਲ ਪਾਤੀ ਜਾਏ। Well, let's see what God's going to give us. ਆਓ ਅਸੀਂ ਦੇਖੀਏ ਕਿ ਨਵੇਂ ਨੇਮ ਦੇ ਵਿੱਚ ਪ੍ਰਭੂ ਨੇ ਸਾਨੂੰ ਨਵਾਂ ਕੀ ਦਿੱਤਾ। Okay, so again, as you can see here on the slide, God, in order to convince us to sign or to join this new covenant, he makes some promises. ਔਰ ਇੱਥੇ ਦੇਖਦੇ ਹਾਂ ਕਿ ਪ੍ਰਭੂ ਫਿਰ ਸੰਸਾਰ ਦੇ ਨਾਲ ਜਾਂ ਸਾਡੇ ਨਾਲ ਇੱਕ ਨਵਾਂ ਨੇਮ ਬਣਾਉਣ ਲਈ ਕਿਸ ਤਰੀਕੇ ਨਾਲ ਸਾਨੂੰ ਫਿਰ ਉਹ ਦਰਾਉਣਾ ਚਾਹੁੰਦਾ, ਸਾਡੇ ਨਾਲ ਆਪਣਾ ਪ੍ਰੋਮਿਸ ਜਿਹੜਾ ਅਹਿਦ ਹੈ। He says, if you come back, I'll make this new covenant even better than the last covenant. ਹਾਂ, ਪ੍ਰਭੂ ਕਹਿੰਦਾ ਕਿ ਅਗਰ ਤੁਸੀਂ ਮੇਰੇ ਕੋਲ ਫਿਰ ਵਾਪਸ ਆ ਜਾਓ ਤੇ ਪੁਰਾਣੇ ਨੇਮ ਨਾਲੋਂ ਮੈਂ ਇੱਕ ਬਹੁਤ ਨਵਾਂ ਨੇਮ ਜਿਹੜਾ ਤੁਹਾਡੇ ਨਾਲ ਬਣਾਗਾ ਉਹ ਇੱਕ ਨਵਾਂ ਹੋਏਗਾ। Well, the biggest thing that he does is in the new covenant, there's no symbols, there are no rituals that we have to go through. ਔਰ ਜਿਹੜੀ ਤਬਦੀਲੀ ਆਈ ਆ ਉਹ ਇਹ ਆ ਕਿ ਨਵੇਂ ਨੇਮ ਦੇ ਵਿੱਚ ਸਾਨੂੰ ਕੋਈ ਕੁਰਬਾਨੀਆਂ ਜਾਂ ਭੇਂਟਾਂ ਜਿਹੜੀਆਂ ਸੀ ਪ੍ਰਭੂ ਦੇ ਪਾਸ ਬੱਕਰੀਆਂ ਦੀਆਂ ਜਾਂ ਲੇਲਿਆਂ ਦੇ ਲਿਆਉਣ ਦੀ ਜ਼ਰੂਰਤ ਨਹੀਂ ਰਹੀ। If you remember, in the old covenant, in the Old Testament, there were rituals. ਔਰ ਤੁਹਾਨੂੰ ਪਤਾ ਕਿ ਪੁਰਾਣੇ ਨੇਮ ਦੇ ਵਿੱਚ ਬਹੁਤ ਸਾਰੀਆਂ ਰਸਮਾਂ ਰਿਵਾਜਾਂ ਜਿਹੜੀਆਂ ਸੀ, ਈਦ ਕੀ ਤੇ ਮੱਸਿਆ ਜਿਹੜੀਆਂ ਸੀ ਉਹ ਮਨਾਉਣੀਆਂ ਪੈਂਦੀਆਂ ਸੀ, ਕੁਰਬਾਨੀਆਂ ਦੇਣੀਆਂ ਪੈਂਦੀਆਂ ਸੀ। Yeah, if you remember, they had to bring sacrifices. Remember that? ਔਰ ਯਾਦ ਹੈ ਤੁਹਾਨੂੰ ਕਿ ਉਹਨਾਂ ਨੂੰ ਕੁਰਬਾਨੀਆਂ ਦੇਣ ਵਾਸਤੇ ਬੱਕਰੇ ਬੁਕਰੇ ਲਿਆਉਣੇ ਪੈਂਦੇ ਸੀ। They had not festivals, but maybe, what would you say, Dad? Holidays or religious holidays like Passover. ਔਰ ਫਿਰ ਉਸ ਤਰੀਕੇ ਨਾਲ ਉਹਨਾਂ ਨੂੰ ਸਾਲ ਦੇ ਵਿੱਚ ਕਈ ਵਾਰੀ ਯਰੂਸ਼ਲਮ ਸਾਰਿਆਂ ਨੂੰ ਆਉਣਾ ਪੈਂਦਾ ਸੀ ਉੱਥੇ ਈਦਾਂ ਮਨਾਉਣ ਵਾਸਤੇ। But in this new covenant, all of those rituals really were just meant to teach them about Jesus. ਔਰ ਇਹ ਜਿਹੜਾ ਸਾਰਾ ਪੁਰਾਣੇ ਨੇਮ ਦੇ ਵਿੱਚ ਸੀ ਕਿ ਉਹ ਯਰੂਸ਼ਲਮ ਵਿੱਚ ਆਣ ਕੇ ਤੇ ਉੱਥੇ ਠਹਿਰਨ, ਫਿਰ ਈਦਾਂ ਮਨਾਉਣ, ਮਹੀਨਾ ਰਹਿਣ ਜਾਂ ਕਿਸ ਤਰ੍ਹਾਂ ਵੀ, ਉਹਦਾ ਮਤਲਬ ਇਹ ਸੀ ਕਿ ਉਹ ਸਿੱਖ ਸਕਣ ਪ੍ਰਭੂ ਦੀ ਸਿੱਖਿਆ ਨੂੰ। Well, I can imagine in many ways keeping all of those rituals could become very laborious, very difficult. ਔਰ ਫਿਰ ਸਮੇਂ ਦੇ ਮੁਤਾਬਕ ਉਹ ਜਿਹੜੇ ਕੰਮ ਸੀ ਯਰੂਸ਼ਲਮ ਦੇ ਜਾ ਕੇ ਸਫ਼ਰ ਕਰਨਾ, ਸਾਰੇ ਟੱਬਰ ਨੂੰ ਲੈ ਕੇ ਜਾਣਾ, ਕੁਰਬਾਨੀਆਂ ਨਾ ਕਰਨੀਆਂ, ਉਹ ਮੁਸ਼ਕਲ ਹੁੰਦਾ ਗਿਆ। So in this new covenant, God said, forget all those rituals. I'm here now. I am your sacrifice. ਔਰ ਫਿਰ ਨਵੇਂ ਨਿਯਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਉਹਨਾਂ ਗੱਲਾਂ ਨੂੰ, ਚੀਜ਼ਾਂ ਵਗੈਰਾ ਨੂੰ ਹੁਣ ਭੁੱਲ ਜਾਓ, ਮੈਂ ਤੁਹਾਡੇ ਕੋਲ ਹਾਂ ਤੇ ਮੈਂ ਤੁਹਾਨੂੰ ਇੱਕ ਨਵਾਂ ਨਿਯਮ ਦੇ ਦਿੰਦਾ। Now this is fantastic, right? ਔਰ ਇਹ ਤੇ ਬੜੀ ਨਵੀਂ ਗੱਲ ਸੀ, ਬੜੀ ਅੱਛੀ ਗੱਲ ਸੀ। Let's be honest. If I had to bring a lamb to church every time I went, I probably wouldn't go either. ਔਰ ਜੇ ਸੱਚਾਈ ਨੂੰ ਕਬੂਲ ਕੀਤਾ ਜਾਏ ਉਸੇ ਤਰੀਕੇ ਨਾਲ, ਤੇ ਜੇ ਮੈਨੂੰ ਕਿਹਾ ਜਾਏ ਕਿ ਵੀ ਤੁਸੀਂ ਜਦੋਂ ਚਰਚ ਵਿੱਚ ਆਉਣਾ ਤੇ ਇੱਕ ਅੱਧਾ ਨਾਲ ਲੇਲਾ ਵੀ ਲਈ ਆਓ ਤੇ ਬੜਾ ਮੁਸ਼ਕਲ ਹੋਏਗਾ। So this new covenant, just like with the phone example, the company is always trying to make it nicer, easier, right? Well, the new covenant, it's much easier to enjoy your relationship with God. ਔਰ ਹੁਣ ਪ੍ਰਭੂ ਯਿਸੂ ਮਸੀਹ ਨੇ ਨਵੇਂ ਨਿਯਮ ਦੇ ਵਿੱਚ ਇੱਕ ਬੜਾ ਆਸਾਨ ਕਰ ਦਿੱਤਾ ਕਿ ਤੁਸੀਂ ਪ੍ਰਭੂ ਦੇ ਜਦੋਂ ਉਪਾਸਨਾ ਕਰਦੇ ਹੋ ਜਾਂ ਉਹਦੇ ਅਸੂਲਾਂ ਦੇ ਚੱਲਦੇ ਹੋ ਤੇ ਤੁਹਾਡੇ ਲਈ ਇੱਕ ਬੜਾ ਆਸਾਨ ਹੋ ਜਾਏ। Let's see what else God does to sweeten the deal. ਔਰ ਇਹਦੇ ਨਾਲ ਫਿਰ ਇੱਕ ਹੋਰ ਦੇਖਦੇ ਹਾਂ ਕਿ ਪ੍ਰਭੂ ਨੇ ਕਿਹੜੀ ਗੱਲ ਇੱਕ ਦੱਸੀ ਉਹਨਾਂ ਨੂੰ। Okay, so the first thing we see is that the sacrifices in the new are much better than the one in the old. ਔਰ ਫਿਰ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਸੀ ਪੁਰਾਣੇ ਵਿੱਚ, ਨਵੇਂ ਨਿਯਮ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨਾਲੋਂ ਬਹੁਤ ਚੰਗੀਆਂ ਕੁਰਬਾਨੀਆਂ ਨੇ ਉਹ। Those lambs and turtle doves, ਔਰ ਕਹਿੰਦੇ ਨੇ ਕਿ ਉਹ ਫਿਰ ਜਿਹੜੇ ਲੇਲੇ ਲੈ ਕੇ ਆਉਂਦੇ ਸੀ, ਫਿਰ ਘੁੱਗੀਆਂ ਕਬੂਤਰ ਲੈ ਕੇ ਆਉਂਦੇ ਸੀ। but now we have the Lamb of God, right? ਔਰ ਹੁਣ ਅਸੀਂ ਦੇਖਦੇ ਹਾਂ ਕਿ ਪ੍ਰਭੂ ਨੇ ਇੱਕ ਫਿਰ ਲੇਲਾ ਦਿੱਤਾ ਜਿਹੜਾ ਕਿ ਸਾਡੇ ਵਾਸਤੇ ਕੁਰਬਾਨੀ ਹੋ ਸਕੇ। And this sacrifice is so powerful. ਔਰ ਇਹ ਕੁਰਬਾਨੀ ਜਿਹੜੀ ਸੀ ਸਾਰਿਆਂ ਨਾਲੋਂ ਬੜੀ ਵੱਡੀ ਉੱਤਮ ਸੀ। We don't have to do it day after day, just once. The Bible said that Christ was sacrificed once for all. ਔਰ ਫਿਰ ਸਾਨੂੰ ਹੁਣ ਦੁਬਾਰਾ ਉਹ ਲੇਲੇ ਵਗੈਰਾ ਕਬੂਤਰ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਬਾਈਬਲ ਕਹਿੰਦੀ ਹੈ ਕਿ ਪ੍ਰਭੂ ਨੇ ਜਿਹੜਾ ਲੇਲਾ ਦਿੱਤਾ ਸੀ ਉਹ ਇੱਕੋ ਵਾਰੀ ਹਮੇਸ਼ਾ ਵਾਸਤੇ ਸਾਰੀ ਦੁਨੀਆ ਵਾਸਤੇ ਕੁਰਬਾਨੀ ਉਹਨੇ ਦੇ ਦਿੱਤੀ।
And let's not even talk about the priest, right? ਔਰ ਫਿਰ ਜਿਹੜੇ ਉਸ ਵੇਲੇ ਦੇ ਪੁਜਾਰੀ ਹੁੰਦੇ ਸੀ ਉਹਨਾਂ ਦੇ ਬਾਰੇ ਵੀ ਕੋਈ ਸੋਚ ਵਿਚਾਰ ਕਰਨ ਦੀ ਗੱਲ ਹੈ? No, okay, let's talk about the priest. ਔਰ ਫਿਰ ਆਓ ਹੁਣ ਦੇਖੀਏ ਉਹ ਪੁਰਾਣੇ ਜ਼ਮਾਨੇ ਦੇ ਜਿਹੜੇ ਪੁਰੋਹਿਤ ਸੀ ਉਹਨਾਂ ਦਾ ਕੀ? If you read the stories of the Old Testament, the Old Covenant priests, you will pass out. ਔਰ ਅਗਰ ਤੁਸੀਂ ਪੁਰਾਣੇ ਜ਼ਮਾਨੇ ਦੇ ਜਿਹੜੇ ਪੁਰੋਹਿਤ ਸੀ ਜਿਹੜੇ ਕੁਰਬਾਨੀਆਂ ਵਗੈਰਾ ਲੈ ਕੇ ਆਉਂਦੇ ਸੀ, ਅਗਰ ਤੁਸੀਂ ਉਹਨਾਂ ਦੇ ਬਾਰੇ ਸੋਚੋ ਤੇ ਬੜੇ ਹੈਰਾਨਗੀ ਦੇ ਵਿੱਚ ਫਸ ਜਾਓਗੇ। Some of these priests, right, Dad? Some of these priests were terrible. ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਪੁਰੋਹਿਤ ਸਨ ਉਹ ਬੜੇ ਉਹਨਾਂ ਦਾ ਚਾਲ ਚੱਲਣ ਦੀ ਠੀਕ ਨਹੀਂ ਸੀ। Yeah, but now in the new covenant, we still have a priest, but it's Christ, our high priest. ਔਰ ਨਵੇਂ ਨਿਯਮ ਦੇ ਵਿੱਚ ਵੀ ਪੁਰੋਹਿਤ ਹੈ, ਪਰ ਉਹ ਪ੍ਰਭੂ ਯਿਸੂ ਮਸੀਹ ਨੇ ਜਿਹੜੇ ਕਿ ਸਾਡੇ ਸਭ ਤੋਂ ਵੱਡੇ ਪੁਰੋਹਿਤ ਨੇ। So you can see that God in every way in the new covenant is just making it better and easier for us to enjoy and experience our relationship with him. ਔਰ ਜਦੋਂ ਤੁਸੀਂ ਨਵੇਂ ਨਿਯਮ ਦੇ ਵਿੱਚ ਅੰਜੀਲਾਂ 'ਚ ਜਾਂ ਨਵੇਂ ਅਹਿਦਨਾਮੇ 'ਚ ਪੜ੍ਹਦੇ ਹੋ ਤੇ ਉੱਥੇ ਦੇਖਦੇ ਹੋ ਕਿ ਬੜੀ ਆਸਾਨੀ ਔਰ ਬੜੀ ਖੁਸ਼ੀ ਦੀ ਜਿਹੜੀ ਕੁਰਬਾਨੀ ਆ ਜਾਂ ਉਹਦੇ ਨਾਲ ਪ੍ਰਭੂ ਨਾਲ ਨਾਤਾ ਜੋੜ ਸਕਦੇ ਹਾਂ। But fundamentally it is the exact same. ਲੇਕਿਨ ਜਿਹੜੇ ਅਸੂਲ ਨੇ, ਵੱਡੇ ਜਿਹੜੇ ਅਸੂਲ ਨੇ, ਉਹ ਬਿਲਕੁਲ ਉਹੋ ਹੀ ਨੇ ਜਿਹੜੇ ਕਿ 10 ਹੁਕਮ ਪੁਰਾਣੇ ਅਹਿਦਨਾਮੇ ਵਿੱਚ ਸੀ ਔਰ ਨਵੇਂ ਅਹਿਦਨਾਮੇ ਵਿੱਚ ਵੀ ਉਹੋ ਹੀ ਨੇ। Same author, ਔਰ ਉਹਦਾ ਦੇਣ ਵਾਲਾ ਵੀ ਉਹੋ ਹੀ ਆ, same law, ਔਰ ਕਾਨੂੰਨ ਵੀ ਉਹੀ ਨੇ, same purpose. ਔਰ ਉਹਨਾਂ ਦਾ ਮਕਸਦ ਵੀ ਉਹੀ ਹੈ। They had priests, we have priests. ਔਰ ਪੁਰਾਣੇ ਅਹਿਦਨਾਮੇ ਵਿੱਚ ਵੀ ਪੁਜਾਰੀ ਹੁੰਦਾ ਸੀ ਜਾਂ ਪੁਰੋਹਿਤ ਹੁੰਦਾ ਸੀ। They had sacrifices, we have sacrifices. ਔਰ ਪੁਰਾਣੇ ਨਿਯਮ ਦੇ ਵਿੱਚ ਵੀ ਕੁਰਬਾਨੀਆਂ ਸੀ, ਪਰ ਨਵੇਂ ਨਿਯਮ ਦੇ ਵਿੱਚ ਵੀ ਕੁਰਬਾਨੀ ਦਿੱਤੀ ਗਈ। So there is no radical, when you really dig deep, there's really no radical difference between what's happening in the old and the new. ਔਰ ਹਕੀਕਤ ਦੇ ਵਿੱਚ ਜਦੋਂ ਤੁਸੀਂ ਸੋਚਦੇ ਹੋ ਔਰ ਸਮਝਣ ਦੀ ਕੋਸ਼ਿਸ਼ ਕਰਦੇ ਹੋ ਤਾਂ ਪੁਰਾਣੇ ਨਿਯਮ ਦੇ ਵਿੱਚ ਔਰ ਨਵੇਂ ਨਿਯਮ ਦੇ ਵਿੱਚ ਕੋਈ ਵੱਡਾ ਭੇਤ ਨਹੀਂ ਹੈ। And what's happening is God is saving his children. ਹਕੀਕਤ ਵਿੱਚ ਹੈ ਕਿ ਦੋਨਾਂ ਦੇ ਵਿੱਚ ਉਹਦਾ ਪਰਪਸ ਇਹੀ ਹੈ ਕਿ ਪ੍ਰਭੂ ਲੋਕਾਂ ਨੂੰ ਮੁਕਤੀ ਦੇਣਾ ਚਾਹੁੰਦਾ ਹੈ। Take a look at this quotation in closing. ਔਰ ਅੰਤ ਦੇ ਵਿੱਚ ਜੋ ਕੁਝ ਤਸਵੀਰ 'ਚ ਦੇਖਦੇ ਹੋ ਤੇ ਇਸ ਨੂੰ ਪੜ੍ਹ ਕੇ ਦੇਖੋ। Which just simply says that this covenant started with Adam and then went to Noah and then went to Abraham. ਔਰ ਇਹ 'ਚ ਲਿਖਿਆ ਹੈ ਕਿ ਇਹ ਜਿਹੜਾ ਪੁਰਾਣਾ ਅਹਿਦ ਸੀ ਇਹ ਆਰੰਭਤਾ ਦੇ ਵਿੱਚ ਆਦਮ ਨਾਲ ਕੀਤਾ ਗਿਆ, ਫਿਰ ਅਬਰਾਹਮ ਦੇ ਕੀਤਾ ਗਿਆ ਔਰ ਫਿਰ ਹੋਰਨਾਂ ਦੇ ਕੀਤਾ ਗਿਆ ਔਰ ਇਸ ਤਰ੍ਹਾਂ ਹੁੰਦਾ ਹੋਇਆ ਨਵੇਂ ਨਿਯਮ ਤੱਕ ਪਹੁੰਚ ਗਿਆ। So the covenant was being made, it was being broken, then it was being remade. So it was old, then it was new, etc., etc. You get the point. ਔਰ ਜਦੋਂ ਤੁਸੀਂ ਦੇਖਦੇ ਹੋ ਕਿ ਕਿੱਦਾਂ ਪੁਰਾਣੇ ਨਿਯਮ ਦੇ ਵਿੱਚ ਵੀ ਲੋਕ ਜਿਹੜੇ ਸੀ ਉਹ ਪ੍ਰਭੂ ਦੇ ਹੁਕਮਾਂ ਨੂੰ ਤੋੜਦੇ ਰਹੇ ਔਰ ਬਾਰ-ਬਾਰ ਪ੍ਰਭੂ ਉਹਨਾਂ ਦੇ ਨਾਲ ਫਿਰ ਵੀ ਨਬੀਆਂ ਦੇ ਜ਼ਰੀਏ ਉਹਨਾਂ ਦੇ ਨਾਲ ਸੰਬੰਧ ਰੱਖਦਾ ਰਿਹਾ ਔਰ ਨਵੇਂ ਨਿਯਮ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਕਿ ਪ੍ਰਭੂ ਨੇ ਫਿਰ ਸਾਡੇ ਨਾਲ ਨਾਤਾ ਜੋੜਿਆ। But the foundation, the focal point of the old and the new was Jesus Christ. ਔਰ ਹਕੀਕਤ ਦੇ ਵਿੱਚ ਪੁਰਾਣੇ ਨਿਯਮ ਦੇ ਵਿੱਚ ਵੀ ਉਹ ਜੋ ਬੱਕਰੀਆਂ ਤੇ ਕੁਰਬਾਨੀਆਂ ਦੇ ਜਿਹੜੇ ਜੋ ਕਿ ਪ੍ਰਭੂ ਯਿਸੂ ਮਸੀਹ ਨੂੰ ਜ਼ਾਹਰ ਕਰਦਾ ਸੀ ਔਰ ਨਵੇਂ ਨਿਯਮ ਦੇ ਵਿੱਚ ਵੀ ਪ੍ਰਭੂ ਯਿਸੂ ਮਸੀਹ ਇੱਕ ਕੁਰਬਾਨੀ ਹੈ। It was Christ, his love, his mercy, his grace, his forgiveness. ਔਰ ਇਹ ਪ੍ਰਭੂ ਯਿਸੂ ਮਸੀਹ ਦਾ ਸਾਡੇ ਉੱਤੇ ਫਜ਼ਲ, ਉਸ ਦੀ ਮਿਹਰਬਾਨੀ, ਉਸ ਦਾ ਸਾਡੇ ਤੇ ਤਰਸ ਖਾਣਾ ਇਹਨਾਂ ਗੱਲਾਂ ਨੂੰ ਪ੍ਰਗਟਾਉਂਦਾ ਹੈ। The only difference that you could really say was the people in the old covenant were looking forward to Jesus. We now are looking back to Jesus. ਔਰ ਫਿਰ ਦੇਖੋ ਜਿਹੜੀ ਸਮਝਣ ਵਾਲੀ ਗੱਲ ਹੈ ਕਿ ਪੁਰਾਣੇ ਨਿਯਮ ਦੇ ਵਿੱਚ ਜਦੋਂ ਲੋਕ ਕੁਰਬਾਨੀਆਂ ਲੇਲੀਆਂ ਨੂੰ ਲਿਆਉਂਦੇ ਸੀ ਤੇ ਉਹ ਆਉਣ ਵਾਲੇ ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਦੇ ਉੱਤੇ ਉਹਨਾਂ ਦੇ ਜ਼ਰੀਏ ਵਿਸ਼ਵਾਸ ਕਰਦੇ ਸੀ। ਹੁਣ ਕਿ ਪ੍ਰਭੂ ਯਿਸੂ ਮਸੀਹ ਕੁਰਬਾਨੀ ਦੇ ਚੁੱਕਾ ਹੈ ਤੇ ਅਸੀਂ ਪੁਰਾਣੇ ਪਿੱਛੇ ਮੁੜ ਕੇ ਦੇਖਦੇ ਹਾਂ ਕਿ ਸਾਡੇ ਲਈ ਹੁਣ ਉਹ ਕੁਰਬਾਨੀ ਜਿਹੜੀ ਆ ਹੋ ਚੁੱਕੀ ਹੈ। But the one thing me and my dad want you to leave knowing is that if you embrace Christ, if you embrace his law, if you embrace his 10 commandments and you love him, he's going to save you and he will save anyone who is willing to be a part of this new covenant. ਔਰ ਹੁਣ ਜੋ ਅਸੀਂ ਆਖਰ ਦੇ ਵਿੱਚ ਕਹਿਣਾ ਚਾਹੁੰਦੇ ਹਾਂ
ਕਿ ਅਗਰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਰੱਖਦੇ ਹੋ, ਜੋ ਉਸਨੇ ਹੁਕਮ ਦਿੱਤੇ ਨੇ ਉਹਨਾਂ ਨੂੰ ਤੁਸੀਂ ਜੀਵਨ ਦੇ ਵਿੱਚ ਪਕੜ ਕੇ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਰੱਖਦੇ ਹੋ, ਤਾਂ ਪ੍ਰਭੂ ਯਿਸੂ ਮਸੀਹ ਸਾਨੂੰ ਸਾਰਿਆਂ ਨੂੰ ਹੀ ਹਮੇਸ਼ਾ ਦਾ ਜੀਵਨ ਦੇਣਾ ਚਾਹੁੰਦਾ ਹੈ। And my dad, really, I think I'm speaking for him, he probably would agree, we just pray with all our hearts that you choose to accept this covenant with God. ਅਸੀਂ ਦੋਨੋਂ ਆਪਣੇ ਦਿਲ ਤੋਂ ਪ੍ਰਭੂ ਦੇ ਸਾਹਮਣੇ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਹਮੇਸ਼ਾ ਦਾ ਜੀਵਨ ਪ੍ਰਾਪਤ ਕਰਨ ਵਾਸਤੇ ਉੱਤੇ ਵਿਸ਼ਵਾਸ ਰੱਖੋ ਔਰ ਉਸ ਦੇ ਹੁਕਮ ਜਿਹੜੇ ਦਿੱਤੇ ਗਏ ਨੇ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੋ। So that brings us to the end of this week's lesson. We had so much fun. We were looking forward to this lesson, right, Dad? ਔਰ ਇਸ ਹਫਤੇ ਦਾ ਜਿਹੜਾ ਲੈਸਨ ਸੀ ਉਹ ਖਤਮ ਹੋ ਗਿਆ ਤੇ ਸਾਨੂੰ ਇਹ ਤੇ ਵਿਚਾਰ ਕਰਨ ਵਾਸਤੇ ਬਹੁਤ ਖੁਸ਼ੀ ਹਾਸਲ ਹੋਈ ਆ ਔਰ ਫਿਰ ਆਉਣ ਵਾਲੇ ਹਫਤੇ ਲਈ ਫਿਰ ਅਸੀਂ ਇੰਤਜ਼ਾਰ ਕਰੀਏ ਤੁਹਾਨੂੰ ਮਿਲਣ ਲਈ। And we hope after today you will never be confused again by this old covenant, new covenant conversation. ਔਰ ਸਾਨੂੰ ਪੂਰੀ ਉਮੀਦ ਹੈ ਕਿ ਅੱਜ ਦੇ ਲੈਸਨ ਤੋਂ ਤੁਸੀਂ ਸਮਝ ਚੁੱਕੇ ਹੋਗੇ ਔਰ ਕਦੇ ਵੀ ਇਸ ਬੁਝਾਰਤ ਦੇ ਵਿੱਚ ਨਾ ਰਹੋਗੇ। ਇਹ ਸਮਝ ਚੁੱਕੇ ਹੋ ਕਿ ਪੁਰਾਣੇ ਨੇਮ ਦੇ ਵਿੱਚ ਨਵੇਂ ਨੇਮ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਸੀ। And since yesterday was my dad's 81st birthday, today he's going to pray for all of you. ਆਓ ਅਸੀਂ ਪ੍ਰਾਰਥਨਾ ਕਰੀਏ। ਓਕੇ, ਲੈਟਸ ਪ੍ਰੇ। ਸਰਵਸ਼ਕਤੀਮਾਨ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਬਹੁਤ ਪਿਆਰੇ ਲੈਸਨ ਵਾਸਤੇ, ਤੁਹਾਡੀ ਕੁਰਬਾਨੀ ਵਾਸਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਹੁਣ ਕਿਸੇ ਤਰੀਕੇ ਨਾਲ ਵੀ ਚਰਚਾਂ ਦੇ ਵਿੱਚ ਲੇਲੇ ਲੈ ਕੇ ਭੇਡਾਂ ਲੈ ਕੇ ਕੁਰਬਾਨੀਆਂ ਕਰਨ ਦੀ ਜ਼ਰੂਰਤ ਨਹੀਂ, ਲੇਕਿਨ ਤੁਸੀਂ ਖੁਦ ਕੁਰਬਾਨੀ ਦੇ ਕੇ ਸਾਨੂੰ ਆਪਣੇ ਲਹੂ ਦੇ ਜ਼ਰੀਏ ਆਪਣੇ ਖੂਨ ਦੇ ਜ਼ਰੀਏ ਖਰੀਦ ਲਿਆ, ਅਸੀਂ ਤੁਹਾਡੇ ਹੋ ਚੁੱਕੇ ਹਾਂ। ਸੋ ਪ੍ਰਭੂ ਸਾਨੂੰ ਆਪਣੇ ਹੁਕਮ ਅਤੇ ਚੱਲਣ ਦੀ ਤਾਕਤ ਦਿਓ, ਬਲ ਬਖਸ਼ਿਓ। ਇਹ ਸਭ ਕੁਝ ਤੁਹਾਡੇ ਪਿਆਰੇ ਪੁੱਤਰ ਅਸੀਂ ਆਪਣੀ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ, ਆਮੀਨ, Amen. Amen. ਆਮੀਨ। Okay.